हजरत ख्वाजा मेनुद्दीन अजमेर गए दरवेशां दे नाल ते दरख्त थले बह गए। उदों किहड़े टूवल हुंदे सन, नहरां ते हुंदियां नहीं सन, खाले नहीं सन, पानी कित्थों पीणा। ते आप कहिंदे ने कोई पानी मिल सकदा, पता करो। दरवेश गए, उन्हां देखिया इक पत्थर की गां सी बड़ी वड्डी बनाई दी। हाँ जी, उन्हां नूं हलण लगे। हिंदुआं दा कीदा सी, आखण लगे जी इह इशनान दा पानी है ते असीं नहीं पानी दिंदे है, जाओ दौड़ जाओ। हुण मुसलमान जिहड़े दरवेश सन चुप करके बह गए कि गां नूं वी इशनान करन लगे ने, गौ माता नूं। ते ओह जनाब नहा नुह के पानी पूनी सुटिया, साफ सूफ कीता, पत्थर की गां सी, ਉਹ ਚਲੇ ਗਏ ਜੀ। ਬਹਿ ਗਏ ਪਿੱਛੇ ਹਟ ਗਏ, ਉਹਨਾਂ ਵੇਖਿਆ ਉਹ ਆਪਣੀ ਗਾਂ ਨੂੰ ਪੱਥਰ ਨੂੰ ਇਸ਼ਨਾਨ ਹੋ ਰਿਹਾ। ਅਤੇ ਉਹ ਗਾਂ ਵੀ ਚੰਗੀ ਵੱਡੀ ਸੀ ਅਤੇ ਉਹ ਪਾਣੀ ਬਚ ਵੀ ਗਿਆ। ਉਹਨਾਂ ਕਿਹਾ ਜੀ, ਫਿਰ ਗਏ ਜਿਹੜੇ ਆਪਦੇ ਦਰਵੇ ਸਨ, ਕਹਿੰਦੇ ਯਾਰ ਉਹ ਪਾਣੀ ਬਚ ਤਾਂ ਗਿਆ, ਅਸੀਂ ਵੀ ਇਨਸਾਨ ਹਾਂ, ਅਗਰ ਸਾਨੂੰ ਪਾਣੀ ਮਿਲ ਜਾਏ, ਅਸੀਂ ਮੁਸਾਫਰ ਹਾਂ, ਮੁਸਲਮਾਨ ਹਾਂ। ਉਹਨਾਂ ਕੌਣ ਹੋ ਤੁਸੀਂ ਮੁਸਲਮਾਨ? ਉਹਨਾਂ ਮਜ਼ਾਕ ਕੀਤਾ, ਠੱਠਾ ਕੀਤਾ, ਪਾਣੀ ਨਹੀਂ ਦਿੱਤਾ। ਆਪ ਨੂੰ ਜਾ ਕੇ ਅਰਜ਼ ਕੀਤਾ, ਆਪ ਦਰਖਤ ਥੱਲੇ ਬੈਠੇ ਸਨ। ਕਿਹਨੂੰ ਕੀਤਾ? ਜਨਾਬ ਸੁਲਤਾਨ ਉਲ ਹਿੰਦ ਖਵਾਜਾ ਮੈਨੂਦੀਨ ਅਜਮੇਰੀ ਚਿਸ਼ਤੀ। ਆਪ ਉੱਠੇ ਨੇ, ਅਸਾਂ ਹੱਥ 'ਚ ਫੜਿਆ। ਆਪ ਕਹਿੰਦੇ ਨੇ ਅੱਛਾ, ਉਹ ਇਸ਼ਨਾਨ ਕਰਦੇ ਨੇ ਪੱਥਰ ਦੀ ਗਾਂ ਨੂੰ, ਅੱਛਾ ਚਲੋ ਅਸੀਂ ਵੀ ਦੇਖਣੇ ਅੱਜ। ਆਪ ਉੱਥੇ ਚਲੇ ਗਏ, ਵੇਖਣ ਗਏ ਕਿ ਵਿਖਾਣ ਗਏ? ਇਹ ਵਿਖਾਣ ਗਏ। ਲਓ ਜੀ ਉੱਥੇ ਚਲੇ ਗਏ। ਉਹਨਾਂ ਕਿਹਾ ਇਹ ਬਾਬਾ ਕਿੱਧਰ ਆਣ ਡਿਆ? ਹੈਂ, ਬਾਬਾ ਕੋਈ ਹੈ? ਕੋਈ ਚਿਹਰੇ ਦਾ ਇੱਕ ਹੁੰਦਾ ਨਾ, ਉਹ ਖੜ੍ਹੇ ਹੁੰਦੇ ਸਾਰੇ। ਆਪ ਕਹਿੰਦੇ ਨੇ ਨਹੀਂ ਪਾਣੀ ਦਿੰਦੇ ਤਾਂ ਅਸੀਂ ਆਪੂ ਦੁੱਧ ਲੈ ਲੈਂਦੇ, ਅਸੀਂ ਦੁੱਧ ਫਿਰ ਲੈ ਲੈਂਦੇ, ਨਹੀਂ ਪਾਣੀ ਦਿੰਦੇ ਤਾਂ ਅਸੀਂ ਦੁੱਧ ਪੀਆਂਗੇ। ਆਪ ਚਲੇ ਗਏ ਅਤੇ ਸਿੱਧਾ ਜਿਹੜੀ ਗਾਂ ਸੀ ਨਾ ਪੱਥਰ ਦੀ, ਐਡਾ ਐਡਾ ਤਾਂ ਉਹਦਾ ਥਣ ਸੀ ਲੰਬਾ, ਪੱਥਰ ਦਾ ਬਣਾਇਆ ਨਾ ਥਣ, ਚਾਰ ਵੱਡੀ ਗਊ ਮਾਤਾ। ਆਪ ਉਹਦੇ ਥੱਲੇ ਬਹਿ ਕੇ ਜਾ ਕੇ ਅਤੇ ਥਣ ਉੱਤੇ ਹੱਥ ਲਾ ਛੱਡਿਆ ਸੀ। ਜਿਸ ਵੇਲੇ ਥਣ 'ਤੇ ਹੱਥ ਰੱਖਿਆ ਅਤੇ ਕੁਦਰਤ ਖੁਦਾ ਦੀ ਕਿ ਉਹਦੇ 'ਚ ਦੁੱਧ ਚੱਲਣਾ ਸ਼ੁਰੂ ਹੋ ਗਿਆ। ਪੈ ਵਕਤ ਗਿਆ ਹਿੰਦੂਆਂ ਨੂੰ, ਬਈ ਬਰਤਨ ਆਪਣੇ ਫੜੋ। ਉਹ ਜਿਹੜੇ ਨਾਲ ਸਨ ਦਰਵੇਸ਼ ਕਹਿੰਦੇ, ਬਰਤਨ ਲਿਆਓ ਦੁੱਧ, ਤੁਹਾਡੀ ਵੀ ਗਊ ਮਾਤਾ ਦਾ ਦੁੱਧ ਆ ਰਿਹਾ। ਦੌੜ ਪਏ ਸਾਰੇ ਹਿੰਦੂ, ਉਹ ਸਾਰਾ ਜਿਹੜਾ ਦੁੱਧ ਸੀ ਨਾ ਉਹ ਜਨਾਬ ਬਰਤਨ ਭਰ ਗਏ ਦੁੱਧ ਦਾ। ਉਹ ਕੀ ਹਵਾਨਾ ਕਹਿੰਦੇ ਨੇ, ਕੀ ਕਹਿੰਦੇ ਨੇ ਹਵਾਨਾ? ਉਹ ਜਿਹੜਾ ਹਵਾਨਾ ਸੀ ਨਾ ਉਹ ਨਹੀਂ ਮਾੜਾ ਪਿਆ, ਨਹੀਂ ਕੋਈ ਲਿੱਸਾ ਪੈਂਦਾ, ਕੋਈ ਕਮਜ਼ੋਰ ਹੁੰਦਾ, ਬਹਾਨਾ ਉੱਥੇ ਦਾ ਉੱਥੇ ਅਤੇ ਦੁੱਧ ਚੱਲ ਰਿਹਾ, ਸਮਝ ਨਹੀਂ। ਅਤੇ ਥਣ ਵੀ ਐਡਾ ਵੱਡਾ ਕਿ ਉਹ ਜਿਹੜਾ ਦੁੱਧ ਸੀ ਨਾ ਉਹ ਤਾਂ ਮਿੰਟ 'ਚ ਪਤੀਲਾ ਭਰਦਾ ਸੀ, ਬਾਲਟੀ ਭਰਦਾ ਸੀ, ਉਹ ਜਿਹੜੀ ਉਹ ਹੋਇਆ ਸੀ। ਹਾਂਜੀ, ਉਹ ਹੱਥ ਰੱਖ ਛੱਡਿਆ, ਉਹ ਸਾਰੇ ਭਾਂਡੇ ਭਰ ਗਏ, ਕਮਾਲ ਹੈ। ਲਓ ਜੀ ਉਹ ਹਿੰਦੂ ਜਿਸ ਵੇਲੇ ਕਹਿੰਦੇ ਜੀ ਬਰਤਨ ਵੀ ਮੁੱਕ ਗਏ ਸਾਰੇ, ਅੱਛਾ ਆਪਣੇ ਹੱਥ ਚੁੱਕ ਲਿਆ ਥਣ ਦੇ ਤੋਂ। ਹਿੰਦੂ ਜਿੰਨਾ ਹਜ਼ਾਰ ਸੀ ਨਾ ਉੱਥੇ ਇਕੱਠਾ ਹੋਇਆ, ਸਾਰਾ ਕਦਮਾਂ 'ਚ ਸਿਰ ਰੱਖ ਛੱਡਿਆ। ਉਹਨਾਂ ਕਿਹਾ ਕਿ ਅਸੀਂ ਤੇਰੇ ਅੱਜ ਤੋਂ ਬਾਅਦ, ਇਹ ਲੱਗਦਾ ਕਿ ਇਹ ਵੀ ਭਗਵਾਨ ਹੀ ਆ ਕੋਈ। ਅਤੇ ਆਪਨੇ ਫਰਮਾਇਆ ਭਗਵਾਨ ਨਹੀਂ, ਮੈਂ ਕਮਲੀ ਵਾਲੇ ਦਾ ਗੁਲਾਮ ਹਾਂ। ਹਜ਼ਾਰਾਂ ਦੇ ਵਿੱਚ ਕਲਮਾ ਪੜ੍ਹਾ ਛੱਡਿਆ ਹੈ। ਇਹ ਉਹਨਾਂ ਦਾ ਮਹੀਨਾ, ਉਹਨਾਂ ਦਾ ਉਰਸ ਹੈ, ਚਲੋ ਉਹਨਾਂ ਦਾ ਵੀ ਜ਼ਿਕਰ ਹੋ ਗਿਆ। ਬਾਦਸ਼ਾਹ ਅਸੀਂ ਤਾਂ ਇਹਨਾਂ ਦੀ ਮਿਰਾਜ ਨਹੀਂ ਦੱਸ ਸਕਦੇ, ਅਤੇ ਹਜ਼ੂਰ ਦੀ ਮਿਰਾਜ ਕਿੱਥੋਂ ਦੱਸਣੀ ਹੈ?